ਕੱਲ ਹਰਿਆਣਾ ਦੇ ਮਹਿੰਦਰਗੜ੍ਹ ਦੇ ਵਿੱਚ ਹੋਏ ਵੱਡੇ ਹਾਦਸੇ ਤੋਂ ਬਾਅਦ ਹੁਣ ਪੰਜਾਬ ਚੰਡੀਗੜ੍ਹ ਦੇ ਵਿੱਚ ਜਿੰਨੀ ਵੀ ਸਕੂਲ ਦੀ ਬੱਸਿਸ ਹੈ ਉਹਨਾਂ ਨੂੰ ਸਾਰਿਆਂ ਨੂੰ ਫਿਜ਼ੀਕਲੀ ਚੈੱਕ ਕੀਤਾ ਜਾ ਰਿਹਾ। ਹਾਲਾਂਕਿ ਐਸਟੀਏ ਡਿਪਾਰਟਮੈਂਟ ਚੰਡੀਗੜ੍ਹ ਦੀ ਅਸੀਂ ਗੱਲ ਕਰ ਲਈਏ, ਸੀਨੀਅਰ ਆਫਿਸਰਸ ਜਿੰਨੀ ਵੀ ਬੱਸਿਸ ਚੱਲ ਰਹੀ ਹੈ ਪ੍ਰਾਈਵੇਟ ਗਵਰਨਮੈਂਟ ਉਹਨਾਂ ਦੀ ਸਾਰੀ ਚੈਕਿੰਗ ਕਰਦੀ ਨਜ਼ਰ ਆ ਰਹੀ ਹੈ, ਕਿਉਂਕਿ ਕੱਲ੍ਹ ਜਿਹੜਾ ਹਾਦਸਾ ਹੋਇਆ ਬੱਚਿਆਂ ਦੀ ਮੌਤ ਹੋਈ ਹੈ ਉਸ ਤੋਂ ਬਾਅਦ ਕਾਫੀ ਸਖਤੀ ਦੇਖਣ ਨੂੰ ਮਿਲ ਰਹੀ ਹੈ। ਚੰਡੀਗੜ੍ਹ ਦੀ ਅਸੀਂ ਗੱਲ ਕਰ ਲਈਏ, ਚੰਡੀਗੜ੍ਹ ਮੌਜੂਦ ਹਾਂ ਜਿੱਥੇ ਸੀਨੀਅਰ ਆਫਿਸਰ ਸਾਰਿਆਂ ਬੱਸੇ ਦੀ ਅੰਦਰ ਚੜ੍ਹ ਕੇ ਅੰਦਰ ਵੜ ਕੇ ਚੈਕਿੰਗ ਕਰਦੇ ਨਜ਼ਰ ਆ ਰਹੇ ਨੇ। ਫਿਜ਼ੀਕਲੀ ਚੈਕਿੰਗ ਜਿਹੜੀ ਉਹ ਕੀਤੀ ਜਾ ਰਹੀ ਹੈ, ਕਿਹੜੀ ਕਿਹੜੀ ਚੀਜ਼ਾਂ ਐਜ਼ ਪਰ ਸੇਫਟੀ ਪਾਲਿਸੀ ਜਿਹੜੀ ਐਜ਼ ਪਰ ਸੇਫਟੀ ਵਾਹਨ ਪਾਲਿਸੀ ਹੁੰਦੀ ਹੈ ਉਹਦੇ ਤਹਿਤ ਕਿਸ ਤਰ੍ਹਾਂ ਦੀ ਚੀਜ਼ਾਂ ਜਿਹੜੀ ਵਾਇਓਲੇਸ਼ਨ ਤਾਂ ਨਹੀਂ ਹੈ ਕੋਈ, ਇਹ ਸਾਰੀ ਚੀਜ਼ਾਂ ਨੂੰ ਲੈ ਕੇ ਉਹ ਚੈੱਕ ਕਰਦੇ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਵੇਖੋ ਚੰਡੀਗੜ੍ਹ, ਕਿਉਂਕਿ ਚੰਡੀਗੜ੍ਹ ਵੀ ਹੁਣ ਕਾਫੀ ਜਿਹੜੀ ਹੈ ਸਖਤੀ ਦੇਖਣ ਨੂੰ ਮਿਲ ਰਹੀ ਹੈ। ਜਿੰਨੇ ਵੀ ਸਕੂਲ ਬੱਸਿਸ ਹੈ ਪੁਆਇੰਟ ਟੂ ਪੁਆਇੰਟ ਚੈਕਿੰਗ ਕੀਤੀ ਜਾ ਰਹੀ ਹੈ, ਕਿਸੇ ਤਰ੍ਹਾਂ ਦੀ ਕੋਈ ਵਾਇਓਲੇਸ਼ਨ ਤਾਂ ਨਹੀਂ ਹੈ। ਜਿਹੜੇ ਵੀ ਨੋਰਮਸ ਦੇ ਅਕੋਰਡਿੰਗ ਜਿਹੜੀ ਚੀਜ਼ਾਂ ਰੱਖੀ ਹੋਈ ਹੈ ਉੱਥੇ ਰੱਖਿਆ ਜਾ ਰਿਹਾ। ਗੱਡੀ ਦੇ ਵਿੱਚ ਬੱਸਾਂ ਦੇ ਵਿੱਚ ਕਿਸ ਤਰ੍ਹਾਂ ਦੀ ਵਾਇਓਲੇਸ਼ਨ ਹੈ, ਜੇਕਰ ਕੋਈ ਵਾਇਓਲੇਸ਼ਨ ਹੈ ਤਾਂ ਕਈ ਬੱਸਾਂ ਦੇ ਚਲਾਨ ਵੀ ਕੀਤੇ ਗਏ ਨੇ। ਹਾਲਾਂਕਿ ਇਹਦੇ ਨਾਲ ਨਾਲ ਪੰਜਾਬ ਦੇ ਵਿੱਚ ਵੀ ਕਾਫੀ ਵਾਇਓਲੇਸ਼ਨਸ ਨੂੰ ਲੈ ਕੇ ਸਖਤੀ ਦੀ ਗੱਲ ਕੀਤੀ ਜਾ ਰਹੀ ਹੈ, ਔਰ ਚੰਡੀਗੜ੍ਹ ਦੇ ਵਿੱਚ ਵੀ ਅਸੀਂ ਚੰਡੀਗੜ੍ਹ 'ਚ ਮੌਜੂਦ ਹਾਂ ਜਿੱਥੇ ਖੁਦ ਸੀਨੀਅਰ ਅਫਸਰ ਇੱਕ ਇੱਕ ਗੱਡੀਆਂ ਤੇ ਚੜ ਕੇ ਪੂਰਾ ਇਹ ਚੈਕਿੰਗ ਕਰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਬਹੁਤ ਮੰਦਭਾਗੀ ਘਟਨਾ ਵਾਪਰੀ ਸੀ, ਸੀਨੀਅਰ ਆਫਿਸਰ ਸਾਡੇ ਨਾਲ ਨੇ ਸੈਣੀ ਸਰ, ਸਰ ਕਿਉਂਕਿ ਕੱਲ ਜਿਹੜੀ ਸਿਚੁਏਸ਼ਨ ਹੋਈ ਹੈ ਮੰਦਭਾਗੀ ਬੱਚਿਆਂ ਦੀ ਮੌਤ ਹੋਈ ਹੈ, ਹੁਣ ਚੰਡੀਗੜ੍ਹ ਦੇ ਵਿੱਚ ਕਿਸ ਤਰ੍ਹਾਂ ਦੀ ਸਖਤੀ ਕੀਤੀ ਜਾ ਰਹੀ, ਤੁਸੀਂ ਫਿਜ਼ੀਕਲੀ ਚੈੱਕ ਕਰ ਲਓ? ਦੇਖੋ ਜਿਹੜੀ ਕੱਲ ਹੋਈ ਹੈ, ਠੀਕ ਹੈ ਬੰਦ ਕਰ ਦੋ, ਜਿਹੜੀ ਕੱਲ ਬੜੀ ਅਨਫੋਰਚੁਨੇਟ ਜਿਹੜੀ ਉਹ ਹੋਈ ਆ, ਦੁਖਦਾਇਕ ਘਟਨਾ, ਸਾਡੇ 4-5-6 ਬੱਚੇ ਜਿਹੜੇ ਹੈਗੇ ਨੇ ਅਨਟਾਈਮਲੀ ਚਲੇ ਗਏ ਨੇ। ਅਲਟੀਮੇਟਲੀ ਸਾਡਾ ਫਿਊਚਰ ਸਾਡੇ ਬੱਚੇ ਨੇ, ਇੱਕ ਡਰਾਈਵਰ ਦੀ ਬੇਵਕੂਫੀ ਕਰਕੇ ਜਾਂ ਇੱਕ ਲੈਕਸ ਦੀ ਬੋਲੋ ਤੁਸੀਂ ਡਿਪਾਰਟਮੈਂਟ ਦੀ ਹੈਗੀ ਆ ਕਿ ਗੱਡੀ, ਮੈਂ ਸਵੇਰੇ ਪੜ੍ਹ ਰਿਹਾ ਸੀਗਾ ਅਖਬਾਰ ਵਿੱਚ ਕਿ ਗੱਡੀ 2018 ਤੋਂ ਪਾਸ ਹੀ ਨਹੀਂ ਹੈ, ਬਿਲਕੁਲ। ਤੇ ਇਹ ਜਿਹੜੀਆਂ ਬੇਵਕੂਫੀਆਂ ਨੇ ਇਹਨਾਂ ਕਰਕੇ 6 ਬੱਚੇ ਸਾਡੇ ਜਿਹੜੇ ਹੈਗੇ ਨੇ ਉਹ ਅਨਟਾਈਮਲੀ ਚਲੇ ਗਏ, ਤੇ ਸਾਡਾ ਫਿਊਚਰ ਹੈ ਇਹ। ਤੇ ਇਹਨਾਂ ਬੱਚਿਆਂ ਦੀ ਸੇਫਟੀ ਵਾਸਤੇ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਕੋਈ ਕੰਪਰੋਮਾਈਜ਼ ਨਹੀਂ ਕਰੇਗੀ। ਵੈਸੇ ਚੰਡੀਗੜ੍ਹ ਵਿੱਚ ਅਸੀਂ ਸਾਡੀ ਜਿਹੜੀ ਰੂਟੀਨ ਵਰਕ ਹੈਗਾ ਰੋਡ ਸੇਫਟੀ ਦੇ ਅਕੋਰਡਿੰਗ, ਸਾਡਾ ਸਕੂਲ ਬੱਸਾਂ ਦਾ ਹਰ ਸਵੇਰੇ ਤੇ ਹਰ ਦੁਪਹਿਰ ਨੂੰ ਸਾਡਾ ਚੱਲਦਾ ਰਹਿੰਦਾ। ਸਰ ਇੱਕ ਚੀਜ਼ ਸਮਝਣਾ ਚਾਹਾਂਗੇ, ਐਜ਼ ਪਰ ਸੇਫਟੀ ਵਾਹਨ ਜਿਹੜੀ ਰੂਲ ਹੈ, ਇਹ ਗੱਡੀ ਤੁਸੀਂ ਰੋਕੀ ਹੈ, ਕੀ ਚੀਜ਼ਾਂ ਤੁਸੀਂ ਚੈੱਕ ਕਰਦੇ ਹੋ ਜਿਹੜੀ ਮੈਂਡੇਟਰੀ ਜਿਹੜੀ ਚੀਜ਼ਾਂ? ਹਾਂ, ਉਹਦੇ ਵਿੱਚ ਇੱਕ ਤਾਂ ਚੀਜ਼ ਇਹ ਹੈਗੀ ਆ, ਜਿਵੇਂ ਇਹ ਗੱਡੀ ਹੈਗੀ ਆ ਆਪਣੀ, ਇਹਦੇ ਕੋਲ ਸਭ ਤੋਂ ਪਹਿਲਾਂ ਤਾਂ ਡਾਕੂਮੈਂਟੇਸ਼ਨ ਪੂਰੀ ਹੋਣੀ ਚਾਹੀਦੀ ਆ, ਗੱਡੀ ਦੀ ਪਹਿਲਾਂ ਫਿਟਨੈਸ ਹੋਣੀ ਚਾਹੀਦੀ ਆ, ਸਭ ਤੋਂ ਪਹਿਲਾਂ ਫਿਟਨੈਸ, ਪਰਮਿਟ, ਇੰਸ਼ੋਰੈਂਸ, ਤੇ ਡਰਾਈਵਰ ਦਾ ਲਾਇਸੈਂਸ 5 ਸਾਲ ਪੁਰਾਣਾ ਹੋਣਾ ਚਾਹੀਦਾ, ਇਹ ਮੈਂਡੇਟਰੀ ਮੈਂਡੇਟਰੀ ਨੇ। ਸਾਡੇ ਅਟੈਂਡੈਂਟ ਹੋਣੇ ਚਾਹੀਦੇ ਨੇ, ਤੇ GPS ਫਿਟਡ ਗੱਡੀ ਚਾਹੀਦੀ ਆ, ਪੈਨਿਕ ਬਟਨ ਲੱਗੇ ਹੋਣੇ ਚਾਹੀਦੇ ਨੇ, ਜਿਵੇਂ ਆ ਲੱਗਿਆ ਇਹ ਪੈਨਿਕ ਬਟਨ ਲੱਗਾ, ਜਦੋਂ ਅਸੀਂ ਇਹਨੂੰ ਦਬਾਵਾਂਗੇ ਤੇ ਇਸ ਪੈਨਿਕ ਬਟਨ ਦਾ ਜਿਹੜਾ ਇੰਪੈਕਟ ਹੈਗਾ ਉਹ ਸਾਡੇ VLTD ਸਿਸਟਮ ਤੇ ਜਾਏਗਾ, ਤੁਹਾਡਾ ਜਿਹੜਾ ਮੋਨੀਟਰਿੰਗ ਸੈੱਲ ਬਣਿਆ ਹੋਇਆ ਉੱਥੇ ਸਾਨੂੰ ਪਤਾ ਲੱਗ ਜਾਏਗਾ ਇਹ ਗੱਡੀ ਕਿੱਥੇ ਚੱਲ ਰਹੀ ਹੈ, ਤੇ ਜੇ ਇਹ ਬਟਨ ਸਾਡਾ ਆਨ ਹੋਇਆ ਹੈ, ਇਹਦੇ ਵਿੱਚ ਬੀਪ ਵੱਜੀ ਹੈ, ਤੇ ਕੋਈ ਨਾ ਕੋਈ, ਕਈ ਵਾਰੀ ਇਹ ਵਰਕਿੰਗ ਵੀ ਨਹੀਂ ਹੁੰਦੇ, ਇਹਨੂੰ ਪ੍ਰੋਪਰ ਚੈੱਕ ਕੀਤਾ ਜਾਂਦਾ? ਜਦੋਂ ਫਿਟਨੈਸ ਤੇ ਗੱਡੀ ਆਏਗੀ ਸਭ ਤੋਂ ਪਹਿਲਾਂ ਸਾਡੀ ਜਿਹੜੀ ਇਨਸਪੈਕਸ਼ਨ ਹੈ ਇਸੇ ਤੇ ਹੀ ਹੈ, ਜਦੋਂ ਤੱਕ ਇਹਦਾ ਰਿਸਪੌਂਸ ਸਾਡੇ ਕੋਲ VLTD ਸਿਸਟਮ ਚ ਨਹੀਂ ਆਏਗਾ ਉਦੋਂ ਤੱਕ ਅਸੀਂ ਇਹਨੂੰ ਫਿਟਨੈਸ ਨਹੀਂ ਦਵਾਂਗੇ। ਤੇ ਇਹ ਸਰ ਇਹ ਤਾਂ ਤੁਸੀਂ ਇੱਕ ਗੱਲ ਕੀਤੀ ਹੈ, ਕਈ ਇਦਾਂ ਵੀ ਹੁੰਦਾ ਹੈ ਕਿ ਗੱਡੀਆਂ ਨੂੰ ਪੇਂਟ ਕਰਕੇ
10 10 15 15 20 20 ਸਾਲ ਪੁਰਾਣੀ ਜਿਹੜੀ ਗੱਡੀਆਂ ਹੁੰਦੀਆਂ 15 ਸਾਲ ਪੁਰਾਣੀ ਅਸੀਂ ਗੱਡੀ ਪਾਸ ਹੀ ਨਹੀਂ ਕਰਦੇ ਤੇ ਮੋਰ ਓਵਰ ਉਹਦੇ ਵਿੱਚ ਇੱਕ ਸਾਡੀ ਸਮੱਸਿਆ ਤੇ ਨਹੀਂ ਕਹਿ ਸਕਦਾ ਅਸੀਂ 5 ਸਾਲ ਪੁਰਾਣੀ ਜਿਹੜੀ ਰੀਅਸਾਈਨਮੈਂਟ ਆ ਉਹ ਵੀ ਅਸੀਂ ਨਹੀਂ ਕਰਦੇ ਕਿਸੇ ਹੋਰ ਸਟੇਟ ਤੋਂ ਠੀਕ ਹੈ ਗੱਡੀ ਸਾਡੇ ਕੋਲ ਆਵੇ ਤੇ 5 ਸਾਲ ਪੁਰਾਣੀ ਹੋਵੇ ਉਹ ਨਹੀਂ ਅਸੀਂ ਕਰਾਂਗੇ ਨਹੀਂ ਕਰਦੇ ਅਸੀਂ ਤੇ ਇਹ ਸਾਰੇ ਡਾਕੂਮੈਂਟ ਜਿਹੜੇ ਹੈਗੇ ਜਿਹਦੇ ਤੁਸੀਂ ਦੱਸੇ ਹੈ ਡਾਕੂਮੈਂਟੇਸ਼ਨਸ ਨੂੰ ਲੈ ਕੇ ਹੋਰ ਕਿਸ ਤਰ੍ਹਾਂ ਦੀ ਚੀਜ਼ਾਂ ਨੂੰ ਲੈ ਕੇ ਤੁਸੀਂ ਜਿਹੜਾ ਹੈਗਾ ਖਾਸ ਧਿਆਨ ਰੱਖਦੇ ਹੋ ਫਸਟ ਏਡ ਸਿਲੰਡਰ ਸਟੂਡੈਂਟਸ ਹੈ ਉਹਨਾਂ ਨੂੰ ਵੀ ਫੀਡਬੈਕ ਲਿੱਤਾ ਜਾਂਦਾ ਕਿ ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਜਾਂ ਕਿਸ ਤਰ੍ਹਾਂ ਦੀ ਕੋਈ ਪਰੇਸ਼ਾਨੀ ਤੁਸੀਂ ਆਪ ਪੁੱਛੋ ਠੀਕ ਹੈ ਆਪ ਪੁੱਛੋ ਬੱਚੇ ਬਿਲਕੁਲ ਸਟੂਡੈਂਟਸ ਤੁਸੀਂ ਸਟੂਡੈਂਟ ਹੋ ਸਾਰੇ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਬੱਸਿਸ ਮੇ ਆਪ ਚਲਤੇ ਹੋ ਨਹੀਂ ਨਹੀਂ ਅੱਛੀ ਬਸ ਠੀਕ ਹੈ ਬਸ ਟਾਈਮ ਪੇ ਸੇਫਟੀ ਪਰਪਸ ਕੇ ਲਈ ਕਿਉਂਕਿ ਬਹੁਤ ਜ਼ਰੂਰੀ ਹੋਤਾ ਹੈ ਐਜ਼ ਅ ਸਟੂਡੈਂਟ ਐਜ਼ ਅ ਗਰਲ ਕਿਸ ਤਰ੍ਹਾਂ ਸੇ ਦੇਖਦੇ ਹੈ ਬਹੁਤ ਸੇਫ ਹੈ ਬਿਲਕੁਲ ਮਤਲਬ ਕੋਈ ਦਿੱਕਤ ਨਹੀਂ ਆਤੀ ਹੈ ਹਮੇ ਇਸਮੇ ਸੇਫਟੀ ਪਰਪਸ ਕਿਉਂਕਿ ਬੱਸਿਸ ਮੇ ਥੋੜਾ ਸਾ ਹੋਤਾ ਹੈ ਕਿ ਕੋਈ ਵਾਰ ਅਨਸੇਫ ਹੋਤਾ ਹੈ ਅਗਰ ਹਮ ਚੰਡੀਗੜ੍ਹ ਕੀ ਬਾਤ ਕਰੇ ਤੋ ਨਹੀਂ ਹਮ ਮੋਹਾਲੀ ਸਾਈਡ ਪੇ ਜਾਤੇ ਹੈ ਤੋ ਵਹਾਂ ਪੇ ਵੀ ਕਾਫੀ ਸੇਫ ਰਹਤਾ ਹੈ ਸੇਫ ਰਹਤਾ ਹੈ ਔਰ ਪੂਰਾ ਇਨਕਾ ਜੋ ਹੋਤਾ ਹੈ ਜੋ ਅਟੈਂਡੈਂਟ ਹੋਤੇ ਹੈ ਯਾ ਡਰਾਈਵਰਸ ਹੋਤੇ ਹੈ ਗਾੜੀ ਕਭੀ ਤੇਜ਼ ਚਲਾ ਰਹੇ ਹੈ ਤੋ ਆਪਕੋ ਪਤਾ ਹੈ ਨੋਰਮਸ ਕਿਆ ਹੈ ਕਿ ਕਿਸ ਤਰ੍ਹਾਂ ਸੇ ਅਗਰ ਬਾਈ ਚਾਂਸ ਗਾੜੀ ਜੋ ਹੈ ਵੋ ਡਰਾਈਵਿੰਗ ਵੋ ਚਲਾ ਰਹਾ ਹੈ ਤੋ ਆਪਕੋ ਕਿਆ ਕਰਨਾ ਹੈ ਹਮੇ ਪਤਾ ਹੈ ਔਰ ਹਮ ਲਿਖ ਦੇਖਤੇ ਹੈ ਕਿ ਰੈਸ਼ ਡਰਾਈਵਿੰਗ ਜੋ ਕਰਤੇ ਹੈ ਪਰ ਹਮਾਰੇ ਜੋ ਡਰਾਈਵਰ ਹੈ ਵੋ ਬਹੁਤ ਹੀ ਸਹੀ ਸੇ ਚਲਾਤੇ ਅਗਰ ਰੈਸ਼ ਡਰਾਈਵਿੰਗ ਕਰੇ ਤੋ ਆਪਕੋ ਕਿਆ ਕਰਨਾ ਚਾਹੀਏ ਇਸਕੇ ਬਾਰੇ ਮੇ ਹਮੇ ਸੇਫਟੀ ਹੈਲਪਲਾਈਨ ਮੇ ਕਾਲ ਕਰਨਾ ਚਾਹੀਏ ਪੁਲਿਸ ਕੋ ਸੇਫਟੀ ਕੋ ਕਾਲ ਕਰਨਾ ਚਾਹੀਏ ਇੱਕ ਬਾਤ ਔਰ ਬਤਾਓ ਇਹ ਜੋ ਬਸ ਹੈ ਉਸਮੇ ਆਪ ਜਾਤੇ ਹੋ ਆਤੇ ਹੋ ਇਸਮੇ ਕਿਆ ਇੰਪਰੂਵਮੈਂਟ ਕੀ ਜ਼ਰੂਰਤ ਹੈ ਔਰ ਇੰਪਰੂਵਮੈਂਟ ਕੀ ਕਿਆ ਜ਼ਰੂਰਤ ਹੈ ਇੰਪਰੂਵਮੈਂਟ ਕੀ ਇਹ ਜ਼ਰੂਰਤ ਹੈ ਕਿ ਲਾਈਕ ਬਹੁਤ ਜੋ ਐਡਮਿਨਿਸਟ੍ਰੇਸ਼ਨ ਹੈ ਉਸੇ ਪਤਾ ਹੋਣਾ ਚਾਹੀਏ ਕਿ ਹਮੇ ਕਿਸ ਟਾਈਮ ਪੇ ਪਿਕਅਪ ਕੀਆ ਜਾ ਰਿਹਾ ਕਿਸ ਟਾਈਮ ਪੇ ਡ੍ਰੌਪ ਕੀਆ ਜਾ ਰਿਹਾ ਕਿ ਹਮਾਰੀ ਸੇਫਟੀ ਔਰ ਅੱਛੇ ਸੇ ਇੰਸ਼ੋਰ ਹੋ ਸਕੇ ਕੁਛ ਔਰ ਇਨਪੁਟ ਦੇਣਾ ਚਾਹੇਂਗੇ ਆਪ ਆਪ ਬੇਟਾ ਨਹੀਂ ਆਪ ਕੁਛ ਬੋਲੋਗੇ ਕੁਛ ਸੇਫਟੀ ਕੋ ਲੇਕਰ ਸੇਫਟੀ ਪੂਰੀ ਹੈ ਐਸੀ ਕੋਈ ਦਿੱਕਤ ਨਹੀਂ ਹਮੇ ਆਤੀ ਬਸ ਐਡਮਿਨਿਸਟ੍ਰੇਸ਼ਨ ਕੋ ਪਤਾ ਹੋਣਾ ਚਾਹੀਏ ਕਿ ਬੱਚਾ ਕਿਤਨੇ ਵਜੇ ਚੜ ਰਿਹਾ ਹੈ ਕਿਤਨੇ ਵਜੇ ਉਤਰ ਰਿਹਾ ਹੈ ਔਰ ਕਿ ਆਗੇ ਘਰ ਪਹੁੰਚ ਵੀ ਰਿਹਾ ਕਿ ਨਹੀਂ ਪਹੁੰਚ ਰਿਹਾ ਬਿਕੋਜ਼ ਬਸਿਸ ਘਰ ਕੇ ਸਾਹਮਣੇ ਤੋਂ ਨਹੀਂ ਉਤਾਰ ਸਕਤੀ ਨਾ ਕਭੀ ਤੋ ਉਹ ਪਤਾ ਹੋਣਾ ਚਾਹੀਏ ਇਹ ਵੀ ਬਹੁਤ ਹੈ ਆਪ ਕੁਛ ਕਹੇਂਗੇ ਕਿਸ ਤਰ੍ਹਾਂ ਹੈ ਸੇਫਟੀ ਕੋ ਲੇਕਰ ਸੇਫਟੀ ਤੋਂ ਫੁੱਲ ਹੈ ਮੈਂ 9:10 ਪਹੁੰਚਤੀ ਹੂੰ ਘਰ ਤੋ ਸੇਫਟੀ ਕੇ ਲਈ ਕੁਛ ਨਹੀਂ ਸੇਫਟੀ ਕੇ ਸਰ ਇਹ ਬੱਚਿਆਂ ਦੇ ਪੁਆਇੰਟ ਹੈ ਐਡਮਿਨਿਸਟ੍ਰੇਸ਼ਨ ਨੂੰ ਪਤਾ ਹੋਣਾ ਚਾਹੀਦਾ ਹਾਲਾਂਕਿ ਤੁਹਾਡੀ ਲਗਾਤਾਰ ਨਜ਼ਰ ਹੁੰਦੀ ਹੈ ਹੋਰ ਕਿਸ ਪੁਆਇੰਟ ਤੇ ਕਿਉਂਕਿ ਜਿਹੜੇ ਛੋਟੇ ਬੱਚੇ ਰੈਸ਼ ਡਰਾਈਵਿੰਗ ਕਰਦੇ ਹੈ ਲਗਾਤਾਰ ਤੁਸੀਂ ਇਹਦੇ ਤੇ ਸਿਕੰਜਾ ਤਾਂ ਕੱਸ ਰਹੇ ਹੋ ਲੇਕਿਨ ਕਈ ਵਾਰੀ ਆਪਾਂ ਸੁਣਦੇ ਹਾਂ ਕਿ ਰੈਸ਼ ਡਰਾਈਵਿੰਗ ਹੋ ਰਹੀ ਹੈ ਜਾਂ ਫਿਰ ਜਿਹੜਾ ਉਹ ਲਾਈਟਾਂ ਹੀ ਕ੍ਰੋਸ ਕਰਕੇ ਭੱਜ ਰਿਹਾ ਡਾਕੂਮੈਂਟੇਸ਼ਨਸ ਨੂੰ ਉਹਦੇ ਤੇ ਸਖਤ ਕਾਰਵਾਈ ਕਿਸ ਤਰ੍ਹਾਂ ਕਰਦੇ ਉਹਦੇ ਤੇ ਕਾਰਵਾਈ ਸਾਡੀ ਜਿਹੜੀ ਹੈਗੀ ਆ ਉਹ ਇਹ ਹੈਗੀ ਆ ਕਿ ਸਾਨੂੰ ਪਤਾ ਲੱਗ ਜਾਂਦਾ ਹੈ ਸਾਡੀ VLTD ਸਿਸਟਮ ਤੋਂ ਅਲਾਰਮ ਸਾਡਾ ਲੱਗ ਜਾਂਦਾ ਚਲੋ ਬੇਟਾ ਚਲੋ ਤੁਸੀਂ ਆ ਲਓ ਅੱਛਾ ਅਲਾਰਮ ਲੱਗ ਜਾਂਦਾ ਉੱਥੇ ਹੋ ਜਾਂਦਾ ਵੀ ਇਹ ਰੈਸ਼ ਡਰਾਈਵਿੰਗ ਹੈ ਅਸੀਂ ਹੁਣ ਕੀ ਕਰ ਰਹੇ ਹਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜਾ ਸਾਡਾ VLTD ਸਿਸਟਮ ਹੈ ਉਸ ਤੇ ਅਸੀਂ ਆਟੋਮੈਟਿਕ ਜਿਹੜੇ ਹੈਗੇ ਨੇ ਚਲਾਨ ਜਿਹੜੇ ਹੈਗੇ ਨੇ ਜਨਰੇਟ ਕਰ ਦਈਏ ਆਟੋਮੈਟਿਕ ਆਨਲਾਈਨ ਚਲਾਨ ਤੋਂ ਸਾਈਡ ਤੇ ਲਾਓ ਪੰਜਾਬ ਦਾ ਨੰਬਰ ਹੈ ਉਧਰ ਲਾਓ ਸਰ ਮੋਸਟਲੀ ਜਿਹੜੇ ਪੰਜਾਬ ਦੇ ਨੰਬਰ ਦੀ ਅਸੀਂ ਗੱਲ ਕਰ ਲਈਏ ਪੰਜਾਬ ਤੋਂ ਜਿਹੜੀ ਗੱਡੀ ਆਉਂਦੀ ਹੈ ਹੁਣ ਜਿੱਦਾਂ ਇਹ ਪੇਂਟ ਕੀਤਾ ਹੋਇਆ ਕਿੰਨੀ ਪੁਰਾਣੀ ਹੈ ਹੁਣ ਤੁਸੀਂ ਇਹ ਚੈੱਕ ਕਰੋਗੇ ਤੇ RC ਵਿੱਚ ਪਤਾ ਲੱਗ ਜਾਏਗਾ ਕਿੰਨੀ ਪੁਰਾਣੀ ਹੈਗੀ ਹੈ ਕਿੰਨੀ ਨਹੀਂ ਹੈਗੀ ਤੇ ਇਹ ਪੂਰਾ ਜਿੱਦਾਂ ਸਰ ਨੇ ਦੱਸਿਆ ਹਾਲਾਂਕਿ ਕਿਉਂਕਿ ਸਰ ਇਹ ਦੇਖੋ ਛੋਟੇ ਛੋਟੇ ਬੱਚੇ ਹੈ ਇਹਨਾਂ ਦੀ ਵੀ ਬੜੀ ਸੇਫਟੀ ਮੇਜਰ ਹੁੰਦੀ ਹੈ ਸੇਫਟੀ ਦੀ ਗੱਲ ਆਪਾਂ ਕਰ ਰਹੇ ਹਾਂ ਆਜੋ ਜੀ ਆਜੋ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਸੇਫਟੀ ਦੀ ਗੱਲ ਕਰਦੇ ਆਜੋ
ਇਹ ਬੱਚੇ ਨੇ ਤੇ ਇਹ ਜਿਹੜੀਆਂ ਗ੍ਰਿਲਸ ਹੈਲੋ ਇਹ ਜਿਹੜੀਆਂ ਗ੍ਰਿਲਸ ਨੇ ਇਹ ਦੀਸ ਆਰ ਮੈਂਡੇਟਰੀ ਫਾਰ ਆਲ ਦਾ ਸਕੂਲ ਬਸਸ ਓਕੇ ਇਹ ਗ੍ਰਿਲਸ ਬਹੁਤ ਜ਼ਰੂਰੀ ਯੈਸ ਉਹਦੇ ਵਿੱਚ ਇਹ ਜਿਸ ਤਰ੍ਹਾਂ ਇਹ ਛੋਟੀ ਬੱਚੀ ਹੈਗੀ ਹੈ ਜੀ ਛੋਟੀ ਬੱਚੀ ਜੇ ਮੂੰਹ ਬਾਹਰ ਕੱਢ ਲੇ ਹੱਥ ਉਹ ਕਰ ਲੇ ਤਾਂ ਇਟ ਇਜ਼ ਅ ਪ੍ਰੋਬਲਮ ਫਾਰ ਦਾ ਕਿਡਸ ਇਹ ਵੀ ਇੱਕ ਪੁਆਇੰਟ ਹੈ ਸਰ ਇਹ ਵੀ ਪੁਆਇੰਟ ਹੈ ਇਸ ਕਰਕੇ ਇਹ ਜਿਹੜੇ ਬੱਚੇ ਹਾਂਜੀ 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 ਇਹ ਮੈਂਡੇਟਰੀ ਨੇ ਇਹ ਵੀ ਮੈਂਡੇਟਰੀ ਹੈ ਹਾਂਜੀ ਠੀਕ ਹੈ ਤਾਂ ਇਸ ਤੋਂ ਇਲਾਵਾ ਕਿਉਂਕਿ ਸਰ ਛੋਟੇ ਛੋਟੇ ਬੱਚੇ ਹੈ ਹੁਣ ਸ਼ਰਾਰਤਾਂ ਵੀ ਕਰਦੇ ਆ ਉਹਨਾਂ ਦੀ ਸੇਫਟੀ ਵਾਸਤੇ ਹੋਰ ਵੀ ਕਿਸ ਤਰ੍ਹਾਂ ਦੀ ਗਾਈਡਲਾਈਨਸ ਤੁਸੀਂ ਦਿੰਦੇ ਹੋ ਡਰਾਈਵਰ ਜਾਂ ਅਟੈਂਡੈਂਟ ਉਹਨਾਂ ਦੇ ਨਾਲ ਅਟੈਂਡੈਂਟ ਹੈਗੇ ਨੇ ਜੇ ਇਹਨਾਂ ਦੀ ਕੋਈ ਸਮੱਸਿਆ ਹੈਗੀ ਆ ਉਹ ਅਟੈਂਡੈਂਟ ਨਾਲ ਸ਼ੇਅਰ ਕਰਨਗੇ ਅਟੈਂਡੈਂਟ ਐਕਸਪੀਰੀਅੰਸਡ ਬੰਦੇ ਹੈਗੇ ਨੇ ਇਹਨਾਂ ਦੇ ਤੇ ਇਹਨਾਂ ਦੀ ਕੋਈ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੋਊਗੀ ਤੇ ਉਹ ਉਹਨਾਂ ਨਾਲ ਸ਼ੇਅਰ ਕਰਨਗੇ ਉਹ ਡਰਾਈਵਰ ਨਾਲ ਸ਼ੇਅਰ ਕਰਨਗੇ ਉਹ ਸੋਲਵ ਕਰਦੇ ਹੋਣਗੇ ਤਾਂ ਸੋਲਵ ਕਰਨਗੇ ਨਹੀਂ ਤਾਂ ਮੈਟਰ ਵਿਲ ਕਮ ਟੂ ਅਸ ਐਂਡ ਵੀ ਵਿਲ ਲੁੱਕ ਆਫਟਰ ਦਾ ਸੇਫਟੀ ਪੁਆਇੰਟ ਬੱਚੋ ਕੋਈ ਪ੍ਰੋਬਲਮ ਤਾਂ ਨਹੀਂ ਬਸ ਮੈਂ ਨਹੀਂ ਕਿਸੇ ਤਰ੍ਹਾਂ ਕੀ ਕੋਈ ਪ੍ਰੋਬਲਮ ਭੀੜ ਬਹੁਤ ਹੁੰਦੀ ਹੈ ਭੀੜ ਹੁੰਦੀ ਹੈ ਔਰ ਇਹਨਾਂ ਬੜੇ ਬੱਚੇ ਬਾਤ ਕਰਦੇ ਆ ਅੱਛਾ ਜਗ੍ਹਾ ਨਹੀਂ ਮਿਲਦੀ ਸੁਣੋ ਸੁਣੋ ਬਹੁਤ ਧਿਆਨ ਸੇ ਹੱਥ ਔਰ ਬਿਲਕੁਲ ਵੀ ਸਰ ਬਾਹਰ ਨਹੀਂ ਰੱਖਣਾ ਠੀਕ ਹੈ ਸਰ ਨੇ ਵੀ ਆਪਕੋ ਸਮਝਾਇਆ ਨਾ ਸਰ ਬਤਾ ਰਹੇ ਆਪਕੋ ਛੋਟੇ ਬੱਚੇ ਨਹੀਂ ਆ ਤਾਂ ਬਿਲਕੁਲ ਬੱਚੇ ਬਹੁਤ ਪਿਆਰੇ ਹੁੰਦੇ ਆ ਹਾਲਾਂਕਿ ਬੜੀ ਕੋਸ਼ਿਸ਼ ਰਹਿੰਦੀ ਹੈ ਡਿਪਾਰਟਮੈਂਟ ਦੀ ਵੀ ਐਡਮਿਨਿਸਟ੍ਰੇਸ਼ਨ ਦੀ ਵੀ ਔਰ ਇਹ ਬਹੁਤ ਜ਼ਰੂਰੀ ਹੈ ਇਹ ਡਾਕੂਮੈਂਟੇਸ਼ਨਸ ਨੂੰ ਲੈ ਕੇ ਫਿਟਨੈਸ ਨੂੰ ਲੈ ਕੇ ਐਜ਼ ਪਰ ਸੇਫਟੀ ਜਿਹੜੀ ਪਾਲਿਸੀ ਹੈ ਸਰ ਐਜ਼ ਪਰ ਸੇਫਟੀ ਪਾਲਿਸੀ ਵਾਹਨ ਪਾਲਿਸੀ ਦੀ ਅਸੀਂ ਗੱਲ ਕਰ ਲਈਏ ਹੋਰ ਕਿਸ ਤਰ੍ਹਾਂ ਦੀ ਚੀਜ਼ਾਂ ਜਿਹੜੀ ਹੈਗੀ ਉਹ ਮੈਂਡੇਟਰੀ ਹੈ ਜਿੱਦਾਂ ਤੁਸੀਂ ਦੱਸਿਆ ਮੇਨ ਪੁਆਇੰਟ ਤਾਂ ਤੁਸੀਂ ਦੱਸਦੇ ਹੋਰ ਵੀ ਡਰਾਈਵਰਸ ਵਾਸਤੇ ਕਿਸ ਤਰ੍ਹਾਂ ਦੀ ਗਾਈਡਲਾਈਨਸ ਹੁੰਦੀ ਹੈ ਦੇਖੋ ਡਰਾਈਵਰ ਵਾਸਤੇ ਅਸੀਂ ਰਿਫਰੈਸ਼ਰ ਕੋਰਸਿਸ ਜਿਹੜੇ ਹੈਗੇ ਨੇ ਟਾਈਮ ਟੂ ਟਾਈਮ ਕਰਦੇ ਰਹਿੰਦੇ ਆ ਜਦੋਂ ਪਾਸਿੰਗ ਹੁੰਦੀ ਆ ਨਾਟ ਓਨਲੀ ਸਕੂਲ ਬੱਸਿਸ ਮੈਂ ਤਾਂ ਉੱਥੇ ਆਪਣੇ ਮਨੀ ਮਾਜਰਾ ਵਿੱਚ ਸਾਰੇ ਜਿਹੜੇ ਸਾਡੇ ਕੋਲ ਫਿਟਨੈਸ ਵਾਸਤੇ ਆਉਂਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਇਕੱਠੇ ਕਰਕੇ ਉਹਨਾਂ ਤੇ 15-15-20 ਮਿੰਟ ਘੱਟੋ ਘੱਟ ਰੋਡ ਸੇਫਟੀ ਦੇ ਲਾਈਏ ਉਹਨਾਂ ਦੇ ਮੋਰਲ ਕਰੈਕਟਰ ਕਿਹੋ ਜਿਹਾ ਹੋਣਾ ਚਾਹੀਦਾ ਤੇ ਜਦੋਂ ਉਹ ਬੱਚੇ ਬਿਹੇਵੀਅਰ ਕਿੱਦਾਂ ਜਨਰਲ ਬਿਹੇਵੀਅਰ ਉਹਨਾਂ ਦਾ ਕਿੱਦਾਂ ਦਾ ਹੋਣਾ ਚਾਹੀਦਾ ਤੇ ਅਵੇਅਰਨੈਸ ਜਿਹੜੀ ਹੈਗੀ ਆ ਉਹ ਕਿੱਦਾਂ ਦੀ ਹੋਣੀ ਚਾਹੀਦੀ ਹੈਗੀ ਆ ਉੱਥੇ ਮੈਂ ਘੱਟੋ ਘੱਟ 20-25 ਮਿੰਟ ਉਹਨਾਂ ਤੇ ਜਨਰਲ ਬਿਹੇਵੀਅਰ ਤੇ ਹੀ ਲਾਉਣਾ ਇਹ ਵੀ ਜ਼ਰੂਰੀ ਹੈ ਹਾਂਜੀ ਤਾਂ ਕਿ ਉਹਨਾਂ ਦਾ ਜਿਹੜਾ ਰਿਫਰੈਸ਼ਰ ਉਹ ਹੈਗਾ ਉਹ ਹੁੰਦਾ ਰਹੇ ਰਿਗਾਰਡਿੰਗ ਰੋਡ ਸੇਫਟੀ ਇਹ ਗੁਡਸ ਕੈਰੀਅਰ ਹੈਗਾ ਇਹਦੇ ਟਰਮਸ ਐਂਡ ਕੰਡੀਸ਼ਨਸ ਆਰ ਡਿਫਰੈਂਟ ਬੱਸਾਂ ਤੋਂ ਬਿਲਕੁਲ ਅਲੱਗ ਹੈ ਇਹਨਾਂ ਦੇ ਜਿਹੜੇ ਕਮਰਸ਼ੀਅਲ ਜਿਹੜੇ ਟਰੱਕਸ ਨੇ ਇਹਨਾਂ ਦੇ ਤੇ ਗੱਡੀਆਂ ਦੀ ਬੱਸਿਸ ਦੀ ਉਹ ਬੱਸਿਸ ਦੀ ਜ਼ਿੰਮੇਵਾਰੀ ਸਾਡੀ ਜ਼ਿਆਦਾ ਵੱਧ ਜਾਂਦੀ ਹੈ ਕਿਉਂਕਿ ਉਹਦੇ ਵਿੱਚ ਬੱਚੇ ਨੇ ਇਹ ਗੁਡਸ ਕੈਰੀਅਰ ਹੈਗਾ ਗੁਡਸ ਕੈਰੀਅਰ ਇੱਕ ਡਰਾਈਵਰ ਹੈਗਾ ਤੇ ਇੱਕ ਕੰਡਕਟਰ ਹੈਗਾ ਬਟ ਉਹਦੇ ਵਿੱਚ ਸਾਡੀਆਂ ਜਿਹੜੀਆਂ ਸਵਾਰੀਆਂ ਨੇ ਸਾਡੇ ਨਿੱਕੇ ਬੱਚੇ ਨੇ ਛੋਟੇ ਬੱਚੇ ਨੇ ਉਹਨਾਂ ਕਰਕੇ ਜਿਹੜੀ ਸਾਡੀ ਜ਼ਿੰਮੇਵਾਰੀ ਉਹ ਜ਼ਿਆਦਾ ਵੱਧ ਜਾਂਦੀ ਹੈ ਬਹੁਤ ਜ਼ਰੂਰੀ ਹੈ ਔਰ ਜਿੱਦਾਂ ਸਰ ਨੇ ਦੱਸਿਆ ਪੁਆਇੰਟ ਕਿ ਕੱਲ ਜਿਹੜਾ ਵੀ ਹਾਦਸਾ ਹੋਇਆ ਮਨਭਾਗੀ ਜਿੱਦਾਂ ਉਹ ਸਰ ਨੇ ਵੀ ਦੱਸਿਆ ਹਾਲਾਂਕਿ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਵੱਲੋਂ ਕੰਟੀਨਿਊ ਇਸ ਤਰ੍ਹਾਂ ਦੀ ਡਰਾਈਵ ਜਿਹੜੀ ਹੈ ਉਹ ਪਾਈ ਜਾਂਦੀ ਹੈ ਲੇਕਿਨ ਕੱਲ ਤੋਂ ਬਾਅਦ ਹੋਰ ਵੀ ਸਖਤੀ ਕੀਤੀ ਗਈ ਹੈ ਜਿੰਨੇ ਵੀ ਪ੍ਰਾਈਵੇਟ ਸਕੂਲਸ ਨੇ ਜਾਂ ਕੋਈ ਵੀ ਨੇ ਉਹਨਾਂ ਦੀ ਪੂਰੀ ਚੈਕਿੰਗ ਦੁਬਾਰਾ ਤੋਂ ਕੀਤੀ ਜਾ ਰਹੀ ਹੈ ਉਹਨਾਂ ਦੇ ਸੇਫਟੀ ਨੋਰਮਸ ਨੂੰ ਲੈ ਕੇ ਉਹਨਾਂ ਦੇ ਗ੍ਰਿਲਸ ਨੂੰ ਲੈ ਕੇ ਹੋਰ ਵੀ ਕਈ ਚੀਜ਼ਾਂ ਨੂੰ ਲੈ ਕੇ ਲਗਾਤਾਰ ਜਿਹੜਾ ਚੈਕਿੰਗ ਕੀਤੀ ਜਾ ਰਹੀ ਉਹਨਾਂ ਦੇ ਵਾਇਲੇਸ਼ਨ ਦੇ ਚਲਾਨ ਵੀ ਕੀਤੇ ਜਾ ਰਹੇ ਚੰਡੀਗੜ੍ਹ ਤੋਂ ਕੈਮਰਾਮੈਨ ਸਨਮਪ੍ਰੀਤ ਸਿੰਘ ਨਾਲ ਮਨੋਜ ਰਾਠੀ ਨਿਊਜ਼ 18